ਔਰ ਕਾਲਾ ਔਰ ਇੱਕ ਕੰਨੇ ਸ਼ਰਟ ਹਾ 1985 ਦੇ ਵਿੱਚ ਮੈਂ ਉਹਨਾਂ ਨੇ 1995 ਵਿੱਚ ਮੈਂ ਉਹਨੇ ਕਿਹਾ ਕਿ ਭਾਈ ਮੈਂ ਹਾਲ ਬਣਾਉਣਾ ਹੈ ਔਰ ਮੇਰੀ 2 ਕਰੋੜ ਜ਼ਮੀਨ ਚਾਹੀਦੀ ਹੈ। ਉਹਨੇ ਮੰਨ ਹੀ ਲਿਆ ਭਾਈ ਹਾਂ ਠੀਕ ਹੈ। ਔਰ 1985 ਵਿੱਚ ਉਹਨੇ ਮੇਰੀ 2 ਕਰੋੜ ਜ਼ਮੀਨ ਜਿਹੜੀ ਹੈ ਆਪਣੇ ਕਬਜ਼ੇ ਕਰ ਲਈ ਜਿਹੜੀ ਨੇ। ਉਹਨੇ ਮੇਰੀ 15 ਸਾਲ ਦੇ ਬਾਅਦ 2 ਕਰੋੜ ਜ਼ਮੀਨ ਜਿਹੜੀ ਹੈ 2 ਕਰੋੜ ਜ਼ਮੀਨ ਦੇ ਵਿੱਚ ਉਹਨੇ 14 ਮਰਲੇ ਜ਼ਮੀਨ ਮੇਰੀ ਦਿੱਤੀ। ਔਰ ਕੰਨੇ ਉਹਨੇ ਜਿਹੜਾ ਲਿਖਿਆ ਉਹਦੇ 'ਚ ਦੱਸਿਆ ਜਿਹੜੇ ਕਾਗਜ਼ ਮੇਰੇ ਕੋਲ ਆਏ ਨਾ ਇਹ ਉਹਨੇ ਲਿਖੇ ਦਿੱਤਾ ਕਿ ਤੁਸੀਂ 2 ਕਰੋੜ ਜ਼ਮੀਨ ਦੇ ਵਿੱਚੋਂ 14 ਮਰਲੇ ਜ਼ਮੀਨ ਤੁਸੀਂ ਦਿੱਤੀ, 7 ਮਰਲੇ ਜ਼ਮੀਨ ਜਿਹੜੀ ਹੈ ਉਹ 3 ਔਰਤਾਂ ਨੇ ਮਕਾਨ ਬਣਾਏ ਨੇ ਵਿੱਚ ਔਰ 14 ਮਰਲੇ ਜ਼ਮੀਨ ਜਿਹੜੀ ਹੈ ਉਹ ਸੜਕ ਵਿੱਚ ਆਈ ਹੈ। ਅਸੀਂ ਉਹਨੇ ਆਖਣਾ ਕਿ ਮੇਰੀ 2 ਕਰੋੜ ਜ਼ਮੀਨ ਮੈਂ 2 ਕਰੋੜ ਜ਼ਮੀਨ ਚਾਹੀਦੀ ਸੀ ਪਾਰਕਿੰਗ ਵਾਸਤੇ, ਉਹ ਪਾਰਕਿੰਗ ਵਾਸਤੇ ਨਹੀਂ ਦਿੱਤੀ ਉਹਨੇ। 1995 ਵਿੱਚ ਜਿਹੜੀ ਮੈਂ ਕੰਸਟਰਕਸ਼ਨ ਕਰਨੀ ਸੀ ਹਾਲ ਦੀ ਉਹ ਮੈਂ ਨਹੀਂ ਕਰ ਸਕਿਆ, ਮੈਂ ਉਹਨੇ 15 ਸਾਲ ਦੇ ਬਾਅਦ 2010 ਦੇ ਵਿੱਚ ਮੈਂ ਉਹ ਕੰਸਟਰਕਸ਼ਨ ਕਰਨੀ, ਉਹਦਾ ਕਿੰਨਾ ਲਾਸ ਹੋਇਆ। ਉਹਦੇ ਬਾਅਦ ਉਹਨੇ ਮੈਂ ਜਿਹੜੀ ਉਹਨੇ ਮੈਂ ਨਿਸ਼ਾਨਦੇਹੀ ਜਾਣੀ ਦਿੱਤੀ ਉਹਦੇ 'ਚ ਆਪਣੇ ਜਿਹੜੀ ਸਾਹਿਬ ਵੀ ਆਏ ਅਤੇ ਉਹਦੇ ਕੰਨੇ ਦੂਸਰੇ ਡਿਪਾਰਟਮੈਂਟ ਜਿਹੜਾ ਉਹ ਵੀ ਆਇਆ, ਉਹਨੇ ਆਣੀ ਮੌਕੇ ਨਿਸ਼ਾਨਦੇਹੀ ਦਿੱਤੀ। ਉਹਦੇ ਬਾਅਦ ਮੈਂ ਹਾਲ 2 ਬਣਾਇਆ, ਇੱਕ ਹਾਲ ਬਣਾਇਆ ਇੱਕ ਸ਼ੈੱਡ ਬਣਾਇਆ। ਉਹਦੇ ਬਾਅਦ ਉਹਨੇ ਉਹ ਜੇ ਬਣਾਉਣ ਦੇ ਬਾਅਦ ਮੇਰੇ ਮੁਕੱਦਮਾ ਕਰਤਾ ਕੇਆਰ ਸ਼ਰਮਾ ਨੇ, ਉਹ ਮੁਕੱਦਮਾ ਵੀ ਮੇਰੇ ਹੱਥ 'ਚ ਹੋਈ ਆ। ਅੱਜ ਮੈਂ ਨਹੀਂ ਆਖਣਾ ਕਿ ਜਿਹੜੀ ਦਾ ਇਹ ਹਾਲ ਹੈ ਕਿ ਸਾਰੀ ਜ਼ਮੀਨ ਔਰ ਉਹ ਜ਼ਮੀਨ ਜਿਹੜੀ ਉਹਨੇ ਮੈਗੀ ਸਮਝੋ 26 ਸਾਲ ਹੋਇਆ ਅੱਜ, ਨਾ ਤਾਂ ਉਹਨੇ ਮੈਗੀ 2 ਕਰੋੜ ਜ਼ਮੀਨ ਦਿੱਤੀ, ਮੇਰੀ 2 ਕਰੋੜ ਜਿਹੜੀ 2 ਹਾਲ ਹੈ ਉਹ ਅੱਜ ਬਰਬਾਦ ਹੋਇਆ ਕਰਦੇ ਉੱਥੇ, ਉਹਦੇ ਕੰਮ ਨਹੀਂ ਚੱਲਦਾ ਵੀ। ਔਰ ਨਾ ਹੀ ਉਹਨੇ ਮੈਗੀ ਉਹਦਾ ਕੋਈ 2 ਕਰੋੜ ਜਿਹੜੀ ਜ਼ਮੀਨ ਦੇਣੀ ਨਹੀਂ ਦਿੱਤੀ ਹੈ ਵੀ। ਅੱਜ ਮੈਂ ਆਖਣਾ ਕਿ ਇਸ ਤਰੀਕੇ ਨੇ ਕਿ ਇਹ ਜਿਹੜੀ ਦਾ ਜਿਹੜਾ ਗੁੰਡਾਗਰਦੀ ਹੈ ਇਹਨੇ ਇਸ ਤਰੀਕੇ ਨੇ ਬਣੀ ਕਿ 1995 ਵਿੱਚ ਮੈਂ ਜ਼ਮੀਨ ਲੈਣੀ 2 ਕਰੋੜ ਔਰ ਮੇਰੀ ਜ਼ਮੀਨ 2 ਕਰੋੜ ਨੇ ਕਬਜ਼ ਉਹਦੇ ਕਬਜ਼ਾ ਕਰ ਲਿਆ ਔਰ 15 ਸਾਲ ਤੱਕ ਕਬਜ਼ਾ ਹੀ ਰੱਖਿਆ, ਜਦਕਿ ਇਹ ਪੂਰੀ ਜਿਹੜੀ ਹੈ ਨਾ ਕਾਰਵਾਈ ਜਿਹੜੀ ਹੈ ਉਹਦੇ ਕੋਲ ਨਹੀਂ ਹੋਈ ਹੈ। 15 ਸਾਲ ਦੇ ਬਾਅਦ ਉਹਨੇ ਮੈਗੀ 2 ਕਰੋੜ 14 ਮਰਲੇ ਜ਼ਮੀਨ ਦਿੱਤੀ ਹੈ ਔਰ ਉਹਦੇ ਵਿੱਚ ਉਹਨੇ ਦੱਸਿਆ ਕਿ 7 ਮਰਲੇ ਜ਼ਮੀਨ ਜਿਹੜੀ ਹੈ ਔਰਤਾਂ ਨੇ ਮਕਾਨ ਡਾਲੇ ਇਹਨੇ ਵੇਚੀ।